फ्रेंड्स सत श्री अकाल, नमस्ते, आदाब, राम राम, जय माता दी। कैसे हो? स्वागत है तुहाडा सारयां दा मेरे चैनल रूप ब्लॉगर ते। तो फ्रेंड हुण आपां लगे हां जी आलू कलौंजी दी सब्जी बनाउण। ते सब्जी अज आपां बिना लसन प्याज अदरक तो बनावांगे, क्योंकि कई लोग जिवें जैन लोग ने चाहे ब्राह्मण लोग कई जिहड़े ओह नहीं खांदे हैगे लसन प्याज। ते अज आपां बनावांगे कि बिना लसन प्याज तो भी किन्नी टेस्टी ते किन्नी वधिया सब्जी बनदी आ। ते आलू कलौंजी आपां बनाउण जा रहे हां, उहदे नाल आपां बनावांगे पूड़ियां। ते पहला आपां बना चुके हैं जी कड़ाह, जिन्हों असी पंजाबी च बोलते हैं, चाहे हलवा बोलते हैं कई लोग, चाहे शीरा बोलते हैं। ते ओदी वीडियो जिहड़ी तुहानूं मेरे एंड स्क्रीन ते मिल जाएगी, जिन्हां ने नहीं वेखी, क्योंकि वीडियो दे दो पार्ट आपां नूं करने पए भी पकवान आपां जिहड़े ओह थोड़ा टाइम ज्यादा लगता सीगा पकवान बनाउण वास्ते। ते कई लोग जिहड़े कह दिंदे ने कि मैडम साडे कोल लंबी वीडियो नहीं वेखी जांदी, इस करके आपां इहदे थोड़े वीडियो दे दो पार्ट कीते ने। ते अज जिवें बसंत दी इह वीडियो आपां तुहानूं तैयार करके विखाउने आ। हुण आपां प्रसाद बना चुके, ते इसे कड़ाही दे विच आपां तेल पा दांगे सरों दा। हुण आपां सब्जी बनाउण लगे हां। तेल नूं आपां गर्म कर लेने चंगी तरह। ते हुण अपना तेल गर्म हो चुकिआ, सब तों पहलां पावांगे आपां चम्मच दा चौथा हिस्सा इहदे विच हिंग। जे तुहाडे कोल रतन दो तां तुसीं उह वी पा सकदे आ, साडी खतम होई आ। ते हुण पा दांगे आपां सुक्कीआं दो लाल मिर्चां आपां इहदे विच, ते नाल ही आपां पा दांगे इक चम्मच इहदे विच राई, एक चम्मच ही पावांगे इहदे विच आपां कलौंजी, ते एक चम्मच पा दांगे इहदे विच आपां जीरा, एक चम्मच सुक्का धनिया, ते अद्धा चम्मच पावांगे इहदे विच आपां मेथे, ते नाल एक चम्मच पावांगे इहदे विच आपां सौंफ। सौंफ दा बहुत ही अच्छा टेस्ट आउंदा इहदे विच। हुण आपां सुक्के मसाले जिहड़े थोड़े जिहे भुन लैणे। ते हुण आपां इहदे विच पा देणी है अद्धा चम्मच हथ ते मसल के इहदे विच अजवाइन। हुण आपां इहदे विच कोई लसन प्याज नहीं पाउणा। जे तुसीं लसन प्याज पाउणा ते तुसीं इत्थे सब तों पहलां लसन प्याज भुन सकदे हो। आपां इहदे विच पा दांगे ये चार टमाटर दी आपां प्यूरी तैयार कीती, आपां पा दांगे इहदे विच। ते जे तुसीं टमाटर भी नहीं पाउणे ते इत्थे तुसीं इहदे विच इक कौली दही पा सकदे हो। दही दे विच सारे सुक्के मसाले जिहड़े ओह चंगी तरह तुसीं मिक्स करके ते ओह तुसीं पा सकदे हो। ते आपां टमाटर जिहड़े चंगी तरह भुन लैंदे हां, जिन्ना चिर टमाटर भुजदे उन्ना चिर आपां आलू दी कटिंग कर लैंदे हां। वैसे आपां इहनूं आलूआं नूं बालिया वा कुछ आपां हथ ना फेंक के विच आलू पावांगे। ते वैसे आपां इहदी कटिंग एने एने पीस करने हां, जिवें भंडारे च सब्जी तुहानूं मिलदी है ना आलू दी सब्जी, आलू कलौंजी दी सब्जी, उदां दे आपां इहनां दे पीस कर लैणे। हुण अपने टमाटर भुज चुके, देखो इहनां ने तेल छड्ड दित्ता। ते हुण आपां इहदे विच पा दांगे हल्दी पाउडर इक चम्मच, नाल गरम मसाला, ਤੇ ਇਹ ਲਾਲ ਮਿਰਚ ਪਾਊਡਰ ਇਹ ਟੁੱਟਾ ਚਮਚਾ। ਜਦੋਂ ਪਿੱਤਲ ਦਾ ਚਮਚਾ ਸੁੱਟਣ ਨੂੰ ਦਿਲ ਨਹੀਂ ਕੀਤਾ ਤਾਂ ਇਹਦੇ ਵਿੱਚ ਰੱਖ ਲਿਆ। ਵੈਸੇ ਵੀ ਪਹਿਲਾਂ ਪੁਰਾਣੀਆਂ ਬੀਬੀਆਂ ਜਦੋਂ ਚਮਚਾ ਜਿਹੜਾ ਡੰਡੀ ਟੁੱਟ ਜਾਂਦੀ ਉਹ ਲੂਣਦਾਨੀ ਦੇ ਵਿੱਚ ਹੀ ਲਾ ਲੈਂਦੀਆਂ ਹੁੰਦੀਆਂ ਸੀ। ਤੇ ਅਜੇ ਵੀ ਇਹ ਕਿਹੜਾ ਕਿਹੜਾ ਕਰਦਾ ਹੈ, ਟੁੱਟੀ ਡੰਡੀ ਵਾਲਾ ਚਮਚਾ ਕਿਹਦੀ ਲੂਣਦਾਨੀ ਦੇ ਵਿੱਚ ਹੈਗਾ, ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੈਸੇ ਆਪਣੇ ਜਿਹੜੇ ਚਮਚ ਲੂਣਦਾਨੀ ਦੇ ਵਿੱਚ ਮਿਲਦੇ ਹੋ ਆਪਣੇ ਕੋਲ ਹੈਗੇ, ਤੁਸੀਂ ਦੇਖ ਸਕਦੇ ਹੋ। ਇਹ ਦੇਖੋ ਇਦਾਂ ਦਾ ਇੱਕ ਆਪਾਂ ਨਮਕ 'ਚ ਰੱਖਿਆ, ਇੱਕ ਸੁੱਕੇ ਮਸਾਲਿਆਂ 'ਚ ਰੱਖਿਆ, ਬਟ ਇਹ ਜਿਹੜਾ ਪਿੱਤਲ ਦਾ ਟੁੱਟ ਗਿਆ ਸੀ ਇਸ ਕਰਕੇ ਆਪਾਂ ਇਹ 'ਚ ਰੱਖ ਦਿੱਤਾ ਇਹਨੂੰ। ਹੁਣ ਆਪਾਂ ਇਹਦੇ ਵਿੱਚ ਨਮਕ ਸਵਾਦ ਅਨੁਸਾਰ ਪਾ ਦਾਂਗੇ ਜਿੱਦਾਂ ਦਾ ਤੁਸੀਂ ਖਾਂਦੇ ਹੋ। ਤੇ ਚੰਗੀ ਤਰ੍ਹਾਂ ਆਪਾਂ ਜਿਹੜੇ ਮਸਾਲੇ ਜਿਹੜੇ ਭੁੰਨ ਲੈਣੇ ਆ, ਵੀ ਜਦੋਂ ਤੇਲ ਛੱਡ ਦੇਣਗੇ ਫਿਰ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਹੁਣ ਆਪਣੇ ਮਸਾਲੇ ਵੀ ਚੰਗੀ ਤਰ੍ਹਾਂ ਭੁੰਨ ਚੁੱਕੇ ਆ, ਇਹ ਤੇਲ ਛੱਡ ਦਿੱਤਾ ਮਸਾਲਿਆਂ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਤੁਸੀਂ ਜਿੰਨੀ ਵੀ ਗਾੜੀ ਪਤਲੀ ਸਬਜ਼ੀ ਰੱਖਣੀ ਹੋ ਤੁਹਾਡੇ ਹੱਥ ਵਸ ਆ, ਜਿੰਨੀ ਵੀ ਤੁਸੀਂ ਤਰੀ ਇਹਦੀ ਬਣਾਉਣੀ ਆ, ਸਬਜ਼ੀ ਦੀ ਗ੍ਰੇਵੀ ਕਹਿ ਲਓ ਇਹਨੂੰ, ਤਰੀ ਕਹਿ ਲਓ। ਹੁਣ ਆਪਾਂ ਇੱਕ ਕੌਲੀ ਜਿਹੜੀ ਹੈ ਵੱਡੀ ਉਹ ਪਾਣੀ ਇਹਦੇ ਵਿੱਚ ਪਾ ਦਿੱਤਾ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਉਬਾਲ ਆਉਣ ਦਿੰਦੇ ਹਾਂ, ਫਿਰ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ। ਹੁਣ ਆਪਣੇ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਆ ਚੁੱਕਾ ਜਿਹੜਾ ਆਪਾਂ ਵਿੱਚ ਪਾਇਆ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਇੱਦਾਂ ਹੱਥ ਨਾਲ ਤੋੜ ਕੇ ਆਲੂ ਪਾਵਾਂਗੇ। ਬਾਕੀ ਆਲੂਆਂ ਦੀ ਆਪਾਂ ਕਟਿੰਗ ਕਰ ਲਈ ਸੀ, ਤਿੰਨ ਚਾਰ ਆਲੂ ਜਿਹੜੇ ਆਪਾਂ ਰੱਖ ਲਏ ਸੀ, ਪਹਿਲਾਂ ਹੱਥ ਨਾਲ ਫੇਂਕ ਕੇ ਇਹਨਾਂ ਵਿੱਚ ਪਾਵਾਂਗੇ ਤਾਂ ਕਿ ਜਿਹੜੀ ਇਹ ਤਰੀ ਹੈ ਗਾੜੀ ਜੀ ਹੋ ਜੇ। ਹੁਣ ਆਪਾਂ ਇਹਦੇ ਵਿੱਚ ਜਿਹੜੇ ਬਾਕੀ ਕਟਿੰਗ ਕੀਤੇ ਆਲੂ ਇਹ ਵੀ ਪਾ ਦਿੰਦੇ ਹਾਂ। ਹੁਣ ਇਹਨੂੰ ਆਪਾਂ ਸਬਜ਼ੀ ਨੂੰ ਥੋੜ੍ਹਾ ਜਿਹਾ ਉਬਾਲ ਆਉਣ ਦੇਣਾ, ਕਿਉਂਕਿ ਆਲੂ ਆਪਾਂ ਪਹਿਲਾਂ ਹੀ ਉਬਾਲੇ। ਤੇ ਲਓ ਜੀ ਆਪਣੀ ਜਿਹੜੀ ਆਲੂ ਕਲੌਂਜੀ ਦੀ ਸਬਜ਼ੀ ਜਿਹੜੀ ਬਣ ਕੇ ਰੈਡੀ ਹੋ ਚੁੱਕੀ ਆ। ਤੇ ਜਦੋਂ ਇਹ ਰਿੱਝ ਗਈ, ਲਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਮੇਥੀ ਵੀ ਪਾਵਾਂਗੇ, ਜਿਹੜੀ ਸੁੱਕੀ ਮੇਥੀ ਹੁੰਦੀ ਆ ਜਿਹਨੂੰ ਕਸੂਰੀ ਮੇਥੀ ਵੀ ਬੋਲਦੇ, ਉਹਨੂੰ ਥੋੜ੍ਹਾ ਜਿਹਾ ਆਪਾਂ ਹੱਥ ਨਾਲ ਮਸਲ ਕੇ ਪਾਵਾਂਗੇ। ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਪਾਓ, ਜੇ ਨਾ ਨਹੀਂ ਪਸੰਦ ਤੁਹਾਨੂੰ ਤਾਂ ਉਹਨੂੰ ਸਕਿੱਪ ਵੀ ਕਰ ਸਕਦੇ ਹੋ। ਵੈਸੇ ਵੀ ਬਹੁਤ ਜਿਹੜੇ ਟੇਸਟੀ ਆਲੂ ਦੀ ਸਬਜ਼ੀ ਬਣਦੀ ਆ,
ਜੇ ਤੁਹਾਡੇ ਕੋਲ ਤੇਜ ਪੱਤਾ ਵੀ ਹੈਗਾ ਤੇ ਤੁਸੀਂ ਉਹ ਵੀ ਪਾ ਸਕਦੇ ਹੋ। ਆਪਾਂ ਨੂੰ ਜਿਹੜਾ ਪਾਉਣ ਲੱਗਿਆ ਚੇਤਾ ਭੁੱਲ ਗਿਆ ਸੀਗਾ, ਉਹ ਤੜਕੇ ਦੇ ਵਿੱਚ ਪਾਉਂਗੇ ਨਾ ਤਾਂ ਵੀ ਜਿਹੜੀ ਸਬਜ਼ੀ ਦਾ ਟੇਸਟ ਹੋਰ ਜ਼ਿਆਦਾ ਵੱਜੇਗਾ। ਤੇ ਲਓ ਜੀ ਪਤਾ ਲੱਗਦਾ ਕਿ ਜੇ ਆਪਾਂ ਇਹਦੇ ਵਿੱਚ ਲਸਣ ਪਿਆਜ਼ ਨਹੀਂ ਪਾਇਆ, ਟੇਸਟੀ ਵੀ ਬਹੁਤ ਬਣਦੀ ਹੈ। ਜੇ ਤੁਸੀਂ ਦਹੀਂ ਪਾਓਗੇ ਤਾਂ ਵੀ ਬਹੁਤ ਜਿਹੜੀ ਟੇਸਟੀ ਬਣਨੀ ਹੈ। ਹੁਣ ਇਹਨੂੰ ਆਪਾਂ ਸਿਰਫ 5 ਕੁ ਮਿੰਟ ਸਬਜ਼ੀ ਨੂੰ ਆਪਾਂ ਇਹਨੂੰ ਬਣਾਉਣਾ ਵਾ। ਆਲਰੇਡੀ ਆਪਣੇ ਜਿਹੜੇ ਆਲੂ ਬਣੇ ਹੋਏ ਆ, ਫਿਰ ਆਪਾਂ ਇਹਨੂੰ ਕੱਢ ਕੇ ਤੇ ਪੂੜੀਆਂ ਬਣਾਉਂਦੇ ਹਾਂ ਜੀ। ਇੱਧਰ ਸਬਜ਼ੀ ਨੂੰ ਆਪਾਂ ਰਿੱਝਣ ਦਿੰਦੇ ਹਾਂ ਜੀ, ਢਾਕੇ ਨੂੰ ਆਪਾਂ ਰੱਖ ਦਿੰਦੇ ਹਾਂ ਤੇ ਉੱਧਰ ਆਪਾਂ ਪੂੜੀਆਂ ਦੀ ਤਿਆਰੀ ਕਰਦੇ ਹਾਂ। ਆਟਾ ਆਪਾਂ ਪਹਿਲਾਂ ਗੁੰਨ ਲਿਆ ਸੀਗਾ, ਬਾਕੀ ਆਪਾਂ ਕੜਾਈ ਕੁੜੀ ਲੈ ਆਉਂਦੇ ਹਾਂ ਬਾਹਰ ਤੇ ਆਪਾਂ ਪੂੜੀਆਂ ਬਣਾਉਂਦੇ ਹਾਂ। ਤੇ ਸਬਜ਼ੀ ਬਣਦੀ ਨੂੰ ਆਪਣੀ ਨੂੰ 5 ਮਿੰਟ ਹੋ ਚੁੱਕੇ ਆ, ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਣ ਚੁੱਕੀ ਹੈ। ਦੇਖੋ ਇਹ ਆਪਾਂ ਥੋੜੀ ਜਿਹੀ ਸੰਘਣੀ ਰੱਖਾਂਗੇ ਕਿਉਂਕਿ ਪੂੜੀਆਂ ਨਾ ਖਾਣੀ ਆਪਾਂ। ਦੇਖੋ ਕਿੰਨੀ ਵਧੀਆ ਬਣ ਗਈ ਸਬਜ਼ੀ। ਤੇ ਹੁਣ ਆਪਾਂ ਇਹਦੇ ਉੱਤੇ ਪਾ ਦਾਂਗੇ 1 ਚਮਚ ਸੁੱਕੀ ਮੇਥੀ ਤੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਉੱਤੇ ਹਰਾ ਧਨੀਆ। ਤੇ ਲਓ ਜੀ ਆਪਣੀ ਜਿਹੜੀ ਸਬਜ਼ੀ ਹੈ ਬਣ ਕੇ ਰੈਡੀ ਹੋ ਚੁੱਕੀ ਹੈ। ਆਪਾਂ ਸਬਜ਼ੀ ਨੂੰ ਥੱਲੇ ਉਤਾਰ ਦਿੰਦੇ ਤੇ ਹੁਣ ਆਪਾਂ ਬਣਾਉਂਦੇ ਜੀ ਪੂੜੀਆਂ। ਤੇ ਪੂੜੀਆਂ ਆਪਾਂ ਬਣਾਵਾਂਗੇ ਜੀ ਸਰਬਲੋ ਦੀ ਕੜਾਈ ਦੇ ਵਿੱਚ। ਤੇ ਤੇਲ ਆਪਣਾ ਗਰਮ ਹੋ ਚੁੱਕਾ ਹੈ। ਜੇ ਫਿਰ ਵੀ ਤੁਹਾਨੂੰ ਲੱਗੇ ਕਿ ਪਤਾ ਨਹੀਂ ਤੇਲ ਗਰਮ ਹੋਇਆ ਕਿ ਨਹੀਂ, ਤੁਸੀਂ ਇੱਦਾਂ ਥੋੜਾ ਜਿਹਾ ਆਟਾ ਲੈ ਕੇ ਇਹਦੇ ਵਿੱਚ ਇੱਦਾਂ ਪਾ ਕੇ ਆਪਾਂ ਇਹਨੂੰ ਚੈੱਕ ਕਰ ਲਾਂਗੇ। ਦੇਖੋ ਤੇਲ ਗਰਮ ਹੋ ਚੁੱਕਾ, ਉਸੇ ਵੇਲੇ ਉੱਪਰ ਆ ਚੁੱਕੀ ਹੈ ਜਿਹੜੀ ਨਿੱਕੀ ਜੀ ਆਪਾਂ ਆਟੇ ਦੀ ਜਿਹੜੀ ਲੋਈ ਪਾਈ ਸੀ ਇਹਦੇ ਵਿੱਚ, ਨਿੱਕਾ ਜਿਹਾ ਗੋਲਗੱਪਾ ਬਣ ਗਿਆ। ਦੇਖੋ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪੂੜੀਆਂ। ਪੂੜੀਆਂ ਦੇਖੋ ਆਪਣੀਆਂ ਫੁੱਲ ਫੁੱਲ ਕੇ ਬਣ ਰਹੀਆਂ। ਫੁੱਲਣ ਵਾਸਤੇ ਪੂੜੀ ਵੀ ਜਿਵੇਂ ਪੂਰੀਆਂ ਪ੍ਰੋਪਰਲੀ ਫੁੱਲਣ, ਇਹਨਾਂ ਵਾਸਤੇ ਤੁਸੀਂ ਆਟਾ ਜਿਹੜਾ ਉਹ ਥੋੜਾ ਜਿਹਾ ਪਹਿਲਾਂ ਲਾ ਕੇ ਰੱਖਣਾ ਤਾਂ ਕਿ ਆਟਾ ਠਹਿਰੇ ਤੇ ਪੂਰੀ ਪ੍ਰੋਪਰਲੀ ਪੂੜੀ ਆਪਣੀ ਬਣ ਚੁੱਕੀ ਹੈ। ਜੇ ਤੁਸੀਂ ਇਹਦੇ ਵਿੱਚ ਮੋਣ ਵੱਧ ਪਾਓਗੇ, ਕਈ ਲੋਕ ਮੋਣ ਪਾ ਦਿੰਦੇ ਜਿਵੇਂ ਹਲਵਾਈ ਪਾਉਂਦੇ ਆ, ਤੇ ਉਹ ਪੂੜੀ ਜਿਹੜੀ ਉੱਪਰਲੀ ਜਿਹੜੀ ਚੀਜ਼ ਹੈ ਦੇਖੋ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਇੱਦਾਂ ਪ੍ਰੋਪਰਲੀ ਪੂੜੀ ਦੇਖੋ ਬਣ ਚੁੱਕੀ ਹੈ। ਜੇ ਤੁਸੀਂ ਇਹ 'ਚ ਮੋਣ ਪਾਓਗੇ ਜ਼ਿਆਦੀ ਤੇ ਭਰੂਗੀ। ਆਪਾਂ ਇਹਦੇ ਵਿੱਚ ਮੋਣ ਨਹੀਂ ਪਾਈ, ਸਿਰਫ ਇਹਦੇ ਵਿੱਚ ਅਜਵੈਨ ਤੇ ਨਮਕ ਤੇ ਥੋੜਾ ਜਿਹਾ ਕੋਸਾ ਪਾਣੀ ਲੈ ਕੇ ਆਟਾ ਤਿਆਰ ਕੀਤਾ। ਦੇਖੋ ਪੂੜੀ ਦੇਖੋ ਫੁੱਲੀ ਪਈ ਹੈ। ਹੁਣ ਇਸ ਤਰ੍ਹਾਂ ਹੀ ਆਪਾਂ ਸਾਰੀਆਂ ਪੂੜੀਆਂ ਕੱਢ ਲੈਂਦੇ। ਲਓ ਜੀ ਆਪਣੀ ਥਾਲੀ ਇਹ ਸੱਜ ਕੇ ਤਿਆਰ ਆ। ਇਹ ਆਪਾਂ ਪੂੜੀਆਂ ਬਣਾਈਆਂ, ਇਹ ਦਹੀਂ ਆ ਤੇ ਆਲੂ ਕਲੌਂਜੀ ਦੀ ਸਬਜ਼ੀ ਆਪਾਂ ਬਣਾਈ ਆ ਜਿਹੜੀ ਬਿਨਾਂ ਲਸਣ ਪਿਆਜ਼ ਤੋਂ ਆਪਾਂ ਤੁਹਾਨੂੰ ਦੱਸਿਆ। ਇਹਤੇ ਥੋੜ੍ਹੀ ਮਾਫ਼ੀ ਚਾਹਾਂਗੇ ਕਿਉਂਕਿ ਸਾਡਾ ਜਿਹੜਾ ਮਾਈਕ ਦੀ ਆਵਾਜ਼ ਬੰਦ ਹੋ ਚੁੱਕੀ ਸੀਗੀ, ਆਪਾਂ ਦੁਬਾਰਾ ਆਵਾਜ਼ ਭਰ ਰਹੇ ਹਾਂ। ਅਤੇ ਤੁਸੀਂ ਵੀ ਇੱਦਾਂ ਬਿਨਾਂ ਲਸਣ ਪਿਆਜ਼ ਤੋਂ ਸਬਜ਼ੀ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਕਿਸੇ ਵੇਲੇ ਨਾ ਲਸਣ ਪਿਆਜ਼ ਹੋਵੇ ਤਾਂ ਕੋਈ ਦਿੱਕਤ ਨਹੀਂ ਆ, ਇਹ ਤੁਸੀਂ ਬਣਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣਦੀ। ਆਪਾਂ ਸਾਰੀਆਂ ਪੂੜੀਆਂ ਵੀ ਕੱਢ ਲਈਆਂ ਅਤੇ ਹੁਣ ਆਪਾਂ ਖਾ ਕੇ ਕਰਦੇ ਇੰਜੋਏ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਸਾਡੀ ਅੱਜ ਵਾਲੀ ਜਿਹੜੀ ਥਾਲੀ ਆਪਾਂ ਤਿਆਰ ਕੀਤੀ ਹੈ ਕਿੱਦਾਂ ਦੀ ਲੱਗੀ। ਜੇ ਰੈਸਪੀ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਦੱਬ ਕੇ ਕਰ ਦਿਓ। ਜਿਹੜੇ ਮੇਰੇ ਚੈਨਲ 'ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਆ ਜੀ ਮੇਰੇ ਚੈਨਲ ਰੂਪ ਬਲੌਗ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਹੁਣ ਇੱਥੇ ਆਪਾਂ ਵੀਡੀਓ ਦਾ ਕਰਦੇ ਜੀ ਐਂਡ, ਅਤੇ ਟੇਸਟੀ ਟੇਸਟੀ ਖਾਣਾ ਖਾ ਕੇ ਅਤੇ ਬਸੰਤ ਪੰਚਮੀ ਦੇ ਵਿੱਚ ਪਤੰਗਾ ਉਡਾ ਕੇ ਕਰਦੇ ਇੰਜੋਏ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਲਈ ਬਾਏ।